ਓਕੇ ਆਂਟੀ ਜੀ ਤੁਸੀਂ ਦੱਸੋਗੇ ਤੁਹਾਡਾ ਨਾਂ ਕੀ ਆ? ਗੁਰਨਾਮ ਕੌਰ ਬਾਦ। ਓਕੇ ਤੁਹਾਡਾ ਜਨਮ ਦਿਨ ਕਦੋਂ ਆ? 1939 May 24। ਤੁਹਾਡਾ ਜਨਮ ਕਿੱਥੇ ਹੋਇਆ ਸੀ? ਜੱਬਲਪੁਰਾ। ਓਕੇ ਇੰਡੀਆ ਦੇ ਵਿੱਚ? ਓਕੇ ਤੁਸੀਂ ਕਿੰਦਾ ਫੈਸਲਾ ਬਣਾਇਆ ਇੰਡੀਆ ਨੂੰ ਕੈਨੇਡਾ ਨੂੰ ਆਉਣ ਲਈ? ਮੇਰਾ ਹਸਬੈਂਡ ਆ ਗਿਆ ਸੀ ਪਹਿਲਾਂ 2 ਸਾਲ। ਹਾਂਜੀ ਉਸ ਤੋਂ ਬਾਅਦ ਵਿੱਚ ਫਿਰ ਮੈਂ ਵੀ ਫੈਸਲਾ ਕਰ ਲਿਆ ਕੈਨੇਡਾ ਆਉਣ ਦਾ। ਓਕੇ ਤੁਹਾਡਾ ਹਸਬੈਂਡ ਤੁਸੀਂ ਕਿਹੜੇ ਸਾਲ ਆਏ ਇੱਥੇ ਕੈਨੇਡਾ? ਮੇਰੇ ਹਸਬੈਂਡ ਆਏ 1966। ਹਾਂਜੀ ਮੈਂ 2 ਸਾਲ ਬਾਅਦ 1988। ਓਕੇ 1968? 1968। ਓਕੇ 1968 ਦੇ ਵਿੱਚ। ਓਕੇ ਫਿਰ 2 ਸਾਲ ਹਸਬੈਂਡ ਤੋਂ ਪਹਿਲਾਂ ਆਏ। ਹਾਂ ਜਦੋਂ ਤੁਸੀਂ ਆਏ ਕੈਨੇਡਾ ਤੁਸੀਂ ਕਿੰਦਾ ਆਏ? ਤੁਸੀਂ ਵਿਜ਼ਿਟਰ ਸੀਗੇ ਆਏ ਜਾਂ ਤੁਹਾਡੇ ਹਸਬੈਂਡ ਨੇ ਤੁਹਾਨੂੰ ਸਪਾਂਸਰ ਕੀਤਾ ਸੀ? ਕਿਹੜੇ ਤਰੀਕੇ ਨਾਲ ਆਏ? ਮੇਰੇ ਹਸਬੈਂਡ ਨੇ ਐਪਲੀਕੇਸ਼ਨ ਭਰੀ ਸੀ। ਹਾਂਜੀ ਵੇਟਰ ਨਹੀਂ ਆਈ। ਓਕੇ ਉਹਨੇ ਤੁਸੀਂ ਇਕੱਲੇ ਆਏ? ਇਹਨੇ ਨਾਲ ਬੱਚੇ 3। ਓਕੇ ਵੱਡਾ ਕਾਕਾ ਸੀਗਾ 9 ਸਾਲ ਦਾ ਬਲਵਿੰਦਰ। ਹਾਂਜੀ ਉਦੋਂ ਛੋਟੀ ਬੇਟੀ ਸੀ ਰਾਣੀ। ਓਕੇ ਵੀਰੋ ਨਾਂ ਉਹਦਾ ਨਿਕਨੇਮ ਰਾਣੀ। ਓਕੇ ਤੇ ਉਦੋਂ ਛੋਟੀ ਉਹ 7 ਸਾਲ ਦੀ ਸੀ ਰਾਣੀ। ਹਾਂਜੀ ਤੇ 3.5 ਸਾਲ ਦੀ ਛੋਟੀ ਸੀਗੀ ਜਿੱਦਾਂ 65 ਵਿੱਚ ਬੋਰਨ ਹੋਈ ਸੀ 1965। ਹਾਂਜੀ ਉਹ ਨਾਲ ਆਏ ਸੀ। 3 ਬੱਚੇ ਨਾਲ ਆਏ। ਓਕੇ ਫਿਰ ਤੁਸੀਂ 3 ਬੱਚਿਆਂ ਨਾਲ ਇੱਥੇ ਕੈਨੇਡਾ ਨੇ ਇਮੀਗ੍ਰੇਟ ਹੋ ਗਏ। ਹਾਂ ਤੇ ਤੁਸੀਂ ਪਲੇਨ ਦੇ ਵਿੱਚ ਆਏ? ਪਲੇਨ ਵਿੱਚ ਆਏ। ਓਕੇ ਤੁਹਾਡੀ ਜਿਹੜੀ ਜਦੋਂ ਤੁਸੀਂ ਆਏ ਤੁਸੀਂ ਪਹਿਲਾਂ ਪੰਜਾਬ ਦੇ ਵਿੱਚੋਂ ਆਏ? ਪੰਜਾਬ ਵਿੱਚੋਂ ਗੱਡੀ ਵਿੱਚ ਆਏ ਦਿੱਲੀ। ਹਾਂਜੀ ਦਿੱਲੀ ਵਿੱਚੋਂ ਫਿਰ ਅਸੀਂ ਸਾਡੀ ਜਿੱਦਾਂ ਕੇਸ ਤਕਰੀਬਨ ਬਹੁਤ ਕਲੋਸ ਹੋ ਗਿਆ ਸੀ ਵੀਜ਼ਾ ਖਤਮ ਹੋਣ ਵਾਲਾ। ਫਿਰ ਛੋਟੇ ਪਲੇਨ ਵਿੱਚ ਕਲਕੱਤੇ ਤੋਂ ਫਿਰ ਅਸੀਂ ਆਏ ਆ ਟੋਕੀਓ। ਮੈਨੂੰ ਤਾਂ ਏਅਰਲਾਈਨਾਂ ਦਾ ਨਾਂ ਵੀ ਯਾਦ ਨਹੀਂ। ਓਕੇ ਫਿਰ ਟੋਕੀਓ ਤੋਂ ਫਿਰ ਅਸੀਂ ਆਪਣੇ ਵਿਕਟੋਰੀਆ। ਓਕੇ ਵਿਕਟੋਰੀਆ ਤੋਂ ਛੋਟੇ ਪਲੇਨ ਰਾਹੀਂ ਫਿਰ ਅਸੀਂ ਵੈਨਕੂਵਰ ਆਏ। ਓਕੇ ਜਿਹੜਾ ਪਹਿਲਾ ਵਾਰੀ ਤੁਸੀਂ ਕੈਨੇਡਾ ਆਏ ਪਹਿਲੀ ਵਾਰੀ ਤੁਸੀਂ ਵਿਕਟੋਰੀਆ ਰੁਕੇ ਤੁਹਾਡਾ ਪਲੇਨ? ਉਹ ਪਹਿਲਾ ਵਿਕਟੋਰੀਆ ਸਭ ਤੋਂ ਪਹਿਲਾਂ ਰੁਕਿਆ। ਓਕੇ ਉਹ ਪਹਿਲਾ ਸ਼ਹਿਰ ਸੀ ਜਿਹੜਾ ਤੁਸੀਂ ਪਹਿਲਾ ਦੇਖਿਆ ਸ਼ਹਿਰ। ਫਿਰ ਤੁਸੀਂ ਪਲੇਨ ਤੋਂ ਬਾਹਰ ਨਿਕਲ ਕੇ ਫਿਰ ਦੂਜਾ ਫਿਰ ਪਲੇਨ ਬਦਲ ਲਿਆ? ਨਹੀਂ ਉਹ ਨਿਕਲੇ ਬਾਹਰ ਫਿਰ ਕਿਉਂਕਿ ਸਾਡਾ ਉੱਥੇ ਵੀਜ਼ਾ ਜਿੱਦਾਂ ਵੈਨਕੂਵਰ ਜਾ ਕੇ ਖਤਮ ਹੋਣਾ ਸੀ। ਓਕੇ ਫਿਰ ਉੱਥੋਂ ਛੋਟੀ ਏਅਰਲਾਈਨ ਫੜੀ ਤਾਂ ਫਿਰ ਵੈਨਕੂਵਰ ਗਏ। ਓਕੇ ਜਦੋਂ ਤੁਸੀਂ ਪਹਿਲੀ ਵਾਰੀ ਫਿਰ ਪਲੇਨ ਕੈਨੇਡਾ ਰੁਕਿਆ ਤੁਹਾਨੂੰ 에ਅਰਪੋਰਟ ਤੇ ਕੌਣ ਚੱਕਣ ਆਇਆ? ਵੈਨਕੂਵਰ ਆਏ ਇਹਨਾਂ ਦੀ ਮੇਰੇ ਹਸਬੈਂਡ ਦੀ ਭਰਜਾਈ ਤੇ ਨਾਲ ਇੱਕ ਉਹਦਾ ਬੇਟਾ ਸੀ ਛੋਟਾ ਕੁੱਛੜ ਚੱਕਿਆ। ਉਹ ਆਏ ਸੀ ਕਿਸੇ ਦੋਸਤ ਦੇ ਨਾਲ। ਓਕੇ ਤੁਹਾਨੂੰ ਤੁਸੀਂ ਕਦੀ ਵੀ ਮਿਲੇ ਸੀਗੇ ਆਪਣੀ ਭਰਜਾਈ ਨਾਲ? ਉਹ ਇੰਡੀਆ ਦੀ ਮਿਲੀ ਹੋਈ ਸੀਗੀ ਪਰ ਇੱਥੇ ਤਾਂ ਫਿਰ ਉਦੋਂ ਪਹਿਲੀ ਵਾਰ ਮੈਂ ਉਹਨੂੰ ਮਿਲੀ ਆ। ਓਕੇ ਕਿੰਨੇ ਸਾਲ ਲੰਘ ਗਏ ਸੀਗੇ ਤੁਸੀਂ ਉਹਨੂੰ ਪਹਿਲੇ ਦੇਖੇ ਮੁੜ ਕੇ? ਮੈਨੂੰ ਲੱਗਦਾ 62 ਵਿੱਚ ਉਹ ਆਈ ਹੋਣੀ ਆ ਤੇ 62 ਦੀ ਸ਼ੁਰੂ ਵਿੱਚ। ਹਾਂਜੀ ਤੇ 68 ਵਿੱਚ ਮੈਂ ਆਈ ਆ। ਦੇਖ ਲਓ ਕਿੰਨੇ ਸਾਲ ਹੋ ਗਏ। ਤੇ 62 ਤੋਂ ਤਾਂ 68 ਵਿੱਚ ਹਾਂਜੀ 7 ਸਾਲ ਕਿ 6 ਬਾਅਦ ਨੇ ਆ। ਇੰਨੇ ਸਾਲਾਂ ਬਾਅਦ ਮਿਲੀ। ਓਕੇ ਹਾਂ ਜਦੋਂ ਤੁਸੀਂ ਬਾਹਰ ਨਿਕਲੇ 에ਅਰਪੋਰਟ ਦੇ ਵਿੱਚੋਂ ਤੁਹਾਨੂੰ ਕਿੰਦਾ ਲੱਗਾ ਕੈਨੇਡਾ? ਮੈਨੂੰ ਤਾਂ ਏਦਾਂ ਪਤਾ ਹੀ ਨਹੀਂ ਲੱਗਾ ਮੈਂ ਕੈਨੇਡਾ ਵੀ ਆ ਪਹੁੰਚੀ। ਫਿਰ ਅਸੀਂ ਜਦੋਂ ਬਾਹਰ ਨਿਕਲੇ ਸਾਨੂੰ ਜਿੱਥੇ ਲਿਜਾ ਕੇ ਬਿਠਾ ਲਿਆ ਉਹ ਕੁਛ ਪਤਾ ਨਾ ਸੀ ਇਹ ਕਿਹੜਾ ਕਮਰਾ ਆ। ਹੁਣ ਦੀਆਂ ਜਿੱਦਾਂ ਫਲਾਈਟਾਂ ਦੀਆਂ ਇੱਦਾਂ ਨਹੀਂ। ਪਲੇਨ ਦੇ ਵਿੱਚ ਉਤਰ ਕੇ ਪੌੜੀਆਂ ਸੀਗੀਆਂ ਪੌੜੀਆਂ ਰਾਹੀਂ ਉਤਰ ਕੇ ਫਿਰ ਸਾਨੂੰ ਇੱਕ ਕਮਰੇ ਵਿੱਚ ਬਿਠਾ ਲਿਆ। ਤੇ ਫਿਰ ਉੱਥੋਂ ਫਿਰ ਸਾਨੂੰ ਉਹ ਮਿਲਤਰਾਣੀ ਆ ਕੇ ਸਾਨੂੰ ਲੈ ਗਏ। ਉਹ ਵੈਸੇ ਉਹ ਜਿਹੜੀ ਫਲਾਈਟ ਆਉਂਦੀ ਆ ਇੰਟਰਨੈਸ਼ਨਲ ਉੱਧਰ ਦੇਖਦੀ ਸੀ ਉੱਧਰ ਨਹੀਂ ਅਸੀਂ ਮਿਲੇ ਤਾਂ ਉਹ ਆਪਣਾ ਉਹਦਾ ਜਿਹੜਾ ਮੁੰਡਾ ਸੀ ਉਹ ਰੋਂਦਾ ਸੀ ਉਹਨੂੰ ਖਿਲਾਉਂਦੀ ਆ ਕੇ ਹੁਣ ਸਾਨੂੰ ਦੇਖਿਆ ਬੈਠਿਆਂ ਨੂੰ ਫਿਰ ਉਹ ਸਾਨੂੰ ਲੈ ਗਏ। ਕਿਹੜਾ ਮਹੀਨਾ ਸੀ ਉਦੋਂ? ਹਾਂਜੀ ਕਿਹੜਾ ਮਹੀਨਾ ਸੀ?
ਤੈਨੂੰ ਚੇਤਾ? ਮੇਰਾ ਖਿਆਲ ਆ ਜੁਲਾਈ ਹੋਣਾ। ਓਕੇ, ਫਿਰ ਗਰਮੀ ਸੀਗੀ ਬਾਹਰ। ਹਾਂ, ਗਰਮੀ ਸੀ ਬਾਹਰ। ਗਰਮੀ ਸੀ। ਓਕੇ, ਹਾਂ, ਤੇ ਤੁਹਾਨੂੰ ਕਿੰਦਾ ਲੱਗਾ ਕੈਨੇਡਾ ਦੀ ਸੜਕਾਂ, ਟਰੀ, ਬੂਟੇ? ਬਿਊਟੀਫੁਲ। ਓਕੇ, ਸਭ ਕੁਝ ਨਵਾਂ ਸੀ। ਯਾ, ਹਾਂ, ਓਕੇ। ਤੁਹਾਡੀ ਪਹਿਲਾ ਕੀ ਤੁਹਾਨੂੰ ਤੁਹਾਡੀ ਪਹਿਲਾ ਯਾਦ ਕੀ ਆ ਕੈਨੇਡਾ ਦੀ? ਪਹਿਲੀ ਸਾਡੀ ਯਾਦ ਇਹੀ ਆ, ਪਹਿਲੀ ਯਾਦ ਏਅਰਪੋਰਟ ਤੋਂ ਬਾਅਦ ਫਿਰ ਆਪਣੀ ਦਰਾਣੀ ਦੇ ਘਰ ਗਏ ਆ, ਫਿਰ ਉੱਥੋਂ ਪੋਰਟਲ ਬਰਨੀ ਆਪਣੀ ਭੂਆ ਨੂੰ ਮਿਲਣ ਗਏ ਆ, ਉੱਥੋਂ ਫਿਰ 2 ਵੀਕਾਂ ਉੱਥੇ ਰਹਿ ਕੇ ਜਿੱਦਾਂ ਵੀਕ ਰਹਿ ਕੇ ਉੱਥੇ ਚਲੀ ਗਈ, ਫਿਰ 2 ਵੀਕਾਂ ਉੱਥੇ ਰਹੀ, ਫਿਰ ਇੱਥੇ ਵੀਕ ਰਹਿ ਕੇ ਫਿਰ ਇੱਥੇ ਆਈ। ਇੱਥੇ ਜ਼ਿਆਦਾ ਯਾਦ ਇਹੀ ਆ ਜਦੋਂ ਅਸੀਂ ਉੱਥੋਂ ਬੱਸ ਵਿੱਚ ਬੈਠ ਕੇ ਤਾਂ ਇੱਥੇ ਆਏ ਆ, ਗੋਲਡਨ ਆ ਕੇ ਉਤਰੇ ਆ। ਇੱਥੋਂ ਫਿਰ ਇੱਕ ਮੁਸਲਮਾਨ 2 ਭਰਾ ਹੁੰਦੇ ਸੀਗੇ, ਉਹਨਾਂ ਦੀ ਵਾਈਫ ਵੀ ਉਸੇ ਡੇਟ ਨੂੰ ਆਈ ਸੀ, ਉਹਦੇ ਘਰ ਅਸੀਂ ਗਏ। ਉਹਦੇ ਘਰ ਗਏ ਆ, ਉਹਨੇ ਸਾਨੂੰ ਖਿਲਾਇਆ ਵੀ, ਸਾਨੂੰ ਗਰੋਸਰੀ ਵੀ ਦਿੱਤੀ, ਸਾਨੂੰ ਭਾਂਡੇ ਵੀ ਦਿੱਤੇ। ਉਹ ਸਾਨੂੰ ਕਾਰ ਵਿੱਚ ਫਿਰ ਉਸ ਘਰ ਛੱਡ ਕੇ ਆਏ ਜਿੱਥੇ ਮੇਰੇ ਹਸਬੈਂਡ ਦੇ ਘਰ ਕਿਰਾਏ ਤੇ ਲਿਆ ਸੀ। ਉਹ ਮੇਰੀ ਪਹਿਲੀ ਯਾਦ ਆ। ਓਕੇ, ਤੁਹਾਡਾ ਹਸਬੈਂਡ ਇੱਥੇ ਗੋਲਡਨ ਚ ਰਹਿੰਦੇ ਸੀਗੇ, ਫਿਰ ਤੁਸੀਂ ਸੌਰੀ ਡੋਨਲਡ ਤੁਹਾਡਾ ਹਸਬੈਂਡ ਰਹਿੰਦਾ ਸੀ, ਫਿਰ ਤੁਸੀਂ ਬੱਸ ਚੜ੍ਹ ਕੇ ਉੱਥੇ ਉਹ ਵੈਨਕੂਵਰ ਤੋਂ ਵੈਨਕੂਵਰ ਆ ਕੇ ਗੋਲਡਨ ਉਤਰੇ ਨਾ। ਹਾਂਜੀ, ਬੱਸ ਦੇ ਵਿੱਚ। ਹਾਂ, ਉਹ ਫਿਰ ਸਾਨੂੰ ਕਾਰ ਵਿੱਚ ਛੱਡ ਕੇ ਉੱਥੇ ਆਏ। ਓਕੇ, ਫਿਰ ਤੁਸੀਂ ਆਪਣੇ ਹਸਬੈਂਡ ਨੂੰ ਦੇਖਿਆ ਕਿ 2 ਸਾਲਾਂ ਤੋਂ ਬਾਅਦ? ਇਹ ਹਸਬੈਂਡ ਪਹਿਲਾਂ ਮਿਲਿਆ ਸੀ ਇੱਕ ਹਫ਼ਤਾ। ਓਕੇ, ਹਾਂ, ਉੱਥੇ ਹੀ ਆਪਣੇ ਵੈਨਕੂਵਰ। ਓਕੇ, ਫਿਰ ਮੈਂ ਉੱਥੇ ਫਿਰ ਆਪਣੀ ਭੂਆ ਨੂੰ ਮਿਲਣ ਚਲੇ ਗਈ ਸੀ। ਓਕੇ, ਇਹ ਫਿਰ ਆ ਗਏ ਸੀ ਓਕੇ, ਹਸਬੈਂਡ ਮੇਰੇ। ਓਕੇ, ਜਿਹੜੇ ਪਹਿਲਾਂ ਤੁਹਾਡੇ 5 ਸਾਲ ਸੀ ਕੈਨੇਡਾ ਦੇ ਵਿੱਚ, ਉਹ ਤੁਹਾਨੂੰ ਕਿੰਦਾ ਮਹਿਸੂਸ ਹੋਇਆ, ਕਿੰਦਾ ਲੱਗੇ? ਉਹ ਮੈਨੂੰ ਬਹੁਤ ਸੋਹਣੇ ਲੱਗੇ। ਛੋਟੇ ਛੋਟੇ ਬੱਚੇ ਸੀ, ਬੜੇ ਬੱਚੇ ਸਕੂਲ ਜਾਣ ਲੱਗ ਪਏ। ਛੋਟੀ ਬੇਟੀ ਬਾਹਰ ਖੇਲਦੀ ਰਹਿਣਾ, ਤਾਂ ਉਹਦੇ ਨਾਲ ਬਸ ਅੰਦਰ ਬਾਹਰ ਨਿਕਲਦੀ ਵੜਦੀ ਰਹਿਣਾ। ਮੁੜ ਸਿਆਲ ਆ ਗਿਆ ਸੀ ਤੇ ਫਿਰ ਸਕੂਲ ਨੂੰ ਬੱਚਿਆਂ ਨੂੰ ਛੱਡਣ ਜਾਣਾ, ਠੰਡ ਬਹੁਤ ਜ਼ਿਆਦਾ ਸੀ। ਇੱਕ ਦਿਨ ਟੀਚਰ ਕਹਿੰਦੀ 50 ਬਿਲੋ ਆ। ਮੇਰੇ ਹਸਬੈਂਡ ਰਾਤ ਦੀ ਸ਼ਿਫਟ ਕੰਮ ਕਰਕੇ ਆਏ, ਕਹਿੰਦੇ ਜੇ 50 ਬਿਲੋ ਹੁੰਦੇ ਤਾਂ ਘਰ ਨਾ ਸੀ ਉੱਪਰਨਾ। ਮੈਂ ਕਿਹਾ ਮੈਨੂੰ ਨਹੀਂ ਪਤਾ, ਮਿਸਿਸ ਪ੍ਰਾਪਰਟ ਕਹਿੰਦੀ ਸੀ 50 ਬਿਲੋ ਆ। ਭਾਰ ਜਿੱਦਾਂ ਕੱਪੜੇ ਸੀਗੇ ਪਾਇਓ ਆ ਗਈ, ਠੰਡ ਬਹੁਤ ਹੁੰਦੀ ਸੀ। ਤੇ ਬਸ ਫਿਰ ਠੰਡ ਵਿੱਚ ਫਿਰਦੇ ਰਹੇ, ਪਰ ਫਿਰ ਮਹਿਸੂਸ ਨਹੀਂ ਹੋਈ ਠੰਡ। ਓਕੇ, ਤੁਸੀਂ ਕਿੱਥੇ ਰਹਿੰਦੇ ਸੀ? ਇੱਥੇ ਡੋਨਲਡ ਮਿਲਰ ਦੇ ਬੰਕ ਹਾਊਸ ਸੀ, ਘਰ ਸੀ ਕਿੱਥੇ? ਘਰ ਕਿਰਾਏ ਤੇ ਲਿਆ ਜਿਹੜਾ। ਓਕੇ, ਉਹਦੇ ਵਿੱਚ ਸੀ। ਓਕੇ, ਉਹ ਥੋੜਾ ਮਿਲ ਤੋਂ ਦੂਰ ਸੀ। ਓਕੇ, ਹੋਊਗੀ 5-10 ਮਿੰਟਾਂ ਦੀ ਬਾਤ। ਓਕੇ, ਤੇ ਤੁਹਾਡੇ ਹਸਬੈਂਡ ਨੇ ਮਿਲ ਚ ਕੰਮ ਕਰਦੇ ਸੀ ਨਾਲੇ, ਫਿਰ ਤੁਸੀਂ ਉੱਥੇ ਘਰ ਦਾ ਨਿਆਣੇ ਦੇਖਣੇ ਕੰਮ ਉਹ ਕਰਦੇ ਸੀ? ਹਾਂਜੀ, ਘਰ ਦਾ ਕੰਮ। ਓਕੇ, ਘਰ ਦਾ ਕੰਮ ਕਿੰਦਾ ਸੀਗਾ ਉੱਥੇ? ਡੋਨਲਡ ਦੀ ਟੀਮ ਵਾਲੀ ਇੱਥੇ ਲਾਂਡਰੀ ਇੰਦਾ ਮਸ਼ੀਨਾਂ ਹੋਣ ਵਾਲਾ ਸੀਗੀਆਂ ਜਾਂ ਉੱਥੇ ਹੱਥਾਂ ਨਾਲ ਕੱਪੜੇ ਧੋਣੇ ਪੈਂਦੇ ਸੀਗੇ। ਉੱਥੇ ਪਹਿਲਾਂ ਅਸੀਂ ਜਿੱਥੇ ਰਹਿੰਦੇ ਸੀਗੇ ਉੱਥੇ ਤਾਂ ਪਹਿਲਾਂ ਜਦੋਂ ਅਸੀਂ ਆਏ ਆ, ਬਾਥਰੂਮ ਵੀ ਬਾਹਰ ਹੀ ਪੱਟਵਾ ਸੀਗਾ, ਫਿਰ ਉਹ ਨਹੀਂ ਅੰਦਰ ਲਾਤਾ। ਫਿਰ ਉੱਥੇ ਹੱਥਾਂ ਨਾਲ ਕੱਪੜੇ ਧੋਣੇ। ਫਿਰ ਉੱਥੇ 4-5 ਮਹੀਨੇ ਰਹਿ ਕੇ ਫਿਰ ਥੋੜਾ ਹੋਰ ਉਰੇ ਆ ਗਏ, ਉੱਥੇ ਵੀ ਇਦਾਂ ਹੀ ਹੱਥਾਂ ਨਾਲ ਹੀ ਕੱਪੜੇ ਧੋਣੇ। ਫਿਰ ਉਦੋਂ ਬਾਅਦ ਮੈਂ ਆਪਣੀ ਕੰਪਨੀ ਹਾਊਸ ਦੇ ਘਰ ਹੁੰਦੇ ਸੀ, ਕੰਪਨੀ ਵਾਲਿਆਂ ਨੇ ਫਿਰ ਸਾਨੂੰ ਘਰ ਦੇ ਦਿੱਤਾ। ਉੱਥੇ ਫਿਰ ਅਸੀਂ ਮਸ਼ੀਨ ਜਿਹੜੀ ਲਈ ਉਹ ਬੇਲਣਾ ਵਾਲੀ ਸੀ। ਫਿਰ ਨਾ ਸੱਚਾ ਉੱਥੇ ਵੀ ਹੈ ਨਾ ਸੀ ਮਸ਼ੀਨ ਬੇਲਣਾ, ਉੱਥੇ ਵੀ ਹੱਥੀਂ ਕੱਪੜੇ ਧੋਤੇ। ਫਿਰ ਉੱਥੇ 2 ਸਾਲ ਸਾਡੇ ਇੱਦਾਂ ਨਿਕਲੇ। ਫਿਰ ਟਰੇਲਰ ਲੈ ਲਿਆ ਇਹਨੇ, ਫਿਰ ਟਰੇਲਰ ਪਾਰਕ ਵਿੱਚ ਰਹੇ, ਉੱਥੇ ਫਿਰ ਮਸ਼ੀਨ ਉਹ ਬੇਲਣ ਵਾਲੀ ਲਈ। ਫਿਰ ਹੱਥਾਂ ਨਾਲ ਕੱਪੜੇ ਨਹੀਂ ਧੋਤੇ। ਇੱਦਾਂ ਅਸੀਂ ਉੱਥੇ ਫਿਰ ਜਿਹੜਾ ਪੰਜਾਬੀ ਖਾਣਾ ਉਹ ਬਣ ਜਾਂਦਾ ਸੀਗਾ? ਹਾਂਜੀ, ਪੰਜਾਬੀ ਖਾਣਾ ਬਣਾਉਂਦੇ ਸੀਗੇ। ਸਟੋਰ ਹੁੰਦੀ ਸੀ ਇੱਕ ਇਹਨਾਂ ਦੀ ਮਿੱਲ ਦੇ ਕੋਲ, ਉਹ ਕੁਛ ਪੰਜਾਬੀ ਚੀਜ਼ਾਂ ਰੱਖਦੇ ਹੁੰਦੇ ਸੀ। ਉੱਥੋਂ ਆਟਾ ਲੈ ਆਉਣਾ, ਉੱਥੋਂ ਦਾਲਾਂ ਵੀ ਥੋੜ੍ਹੀਆਂ ਬਹੁਤੀਆਂ ਮਿਲ ਜਾਂਦੀਆਂ ਸੀ ਤੇ ਦੁੱਧ ਵੀ ਹੁੰਦਾ ਸੀ। ਬਸ ਆਪਣਾ ਪੰਜਾਬੀ ਖਾਣਾ ਉੱਥੋਂ ਮਿਲ ਹੀ ਜਾਂਦਾ ਸੀ। ਓਕੇ, ਉਹ ਕਿੱਥੇ ਉਹ ਲੈ ਕੇ ਆਉਂਦੇ ਸੀ ਪੰਜਾਬੀ ਖਾਣਾ? ਉਹ ਵੈਨਕੂਵਰ ਮੰਗਵਾਉਂਦੀ ਸੀ। ਓਕੇ, ਓਕੇ।
ਤੁਸੀਂ ਕਦੇ ਵੀ ਇੰਡੀਆ ਚੇਤੇ ਕੀਤਾ ਉਸ ਸਾਲਾਂ ਦੇ ਵਿੱਚ? ਇੰਡੀਆ ਅਸੀਂ 8 ਸਾਲਾਂ ਬਾਅਦ ਗਏ। ਹਾਂਜੀ। ਹਾਂ, ਜਦੋਂ ਮੇਰੇ ਹਸਬੈਂਡ ਦੇ ਜਿਹੜਾ ਡੈਡੀ ਸੀ ਨਾ, ਹਾਂਜੀ, ਉਹ ਬਿਮਾਰ ਜ਼ਿਆਦਾ ਹੋ ਗਿਆ ਸੀ। ਫਿਰ ਸਾਨੂੰ ਤਾਰ ਆਈ ਤਾਂ ਫਿਰ ਅਸੀਂ ਉੱਥੇ ਗਏ ਸੀ 8 ਸਾਲਾਂ ਬਾਅਦ। ਓਕੇ। ਜਦੋਂ ਡੋਨਲਡ ਸੀ ਉਦੋਂ ਤੁਸੀਂ ਚੇਤੇ ਕੀਤਾ ਇੰਡੀਆ? ਤੁਸੀਂ ਸੋਚਿਆ ਉਹ ਮੈਂ ਕਾਹਦ ਇੱਥੇ ਆ ਗਈ, ਮੈਨੂੰ ਜਾਣਾ, ਮੈਂ ਇੰਡੀਆ ਚੇਤੇ ਆਉਂਦਾ ਸੀ। ਹਾਂ, ਉਹ ਗਲੀਆਂ ਯਾਦ ਆਉਂਦੀਆਂ ਸੀ। ਹਾਂਜੀ। ਤੁਹਾਡੀ ਫੈਮਿਲੀ ਵੀ ਇੰਡੀਆ ਸੀਗੀ ਜਿਹਨਾਂ ਨੂੰ ਤੁਸੀਂ ਛੱਡ ਕੇ ਆ ਗਏ ਸੀ? ਸਾਰੀ ਫੈਮਿਲੀ, ਆਪਣੇ ਮੇਰੇ ਮੰਮੀ ਡੈਡੀ, ਭਰਾ ਭੈਣ ਭੈਣ ਹੈ ਨਾ ਸੀ, ਭੈਣ ਦੀ ਡੈਥ ਹੋ ਗਈ ਸੀ, ਭਰਾ ਸਾਰੇ ਉੱਥੇ ਸੀ, ਸਾਰੀ ਫੈਮਿਲੀ ਕਹਿ ਦਿਓ ਉੱਥੇ ਹੀ ਸੀ। ਤੇ ਇਹਨਾਂ ਦੀ ਵੀ ਸਾਰੀ ਫੈਮਿਲੀ, ਇੱਕੋ ਭਰਾ ਇੱਧਰ ਆਇਆ ਸੀ। ਓਕੇ ਓਕੇ। ਤੁਸੀਂ ਉੱਥੇ ਜਿਹੜੀਆਂ ਤੀਵੀਆਂ ਰਹਿੰਦੀਆਂ ਸੀ ਗੋਲਡਨ ਦੇ ਵਿੱਚ, ਸੌਰੀ ਡੋਨਲਡ ਦੇ ਵਿੱਚ, ਉਹ ਕੀ ਕਰਦੀਆਂ ਹੁੰਦੀਆਂ ਸੀ ਜਦੋਂ ਜਦੋਂ ਛੁੱਟੀ ਹੁੰਦੀ ਸੀਗੀ, ਜਾਂ ਇੱਕ ਦੂਜੇ ਨਾਲ ਆਫਿਸ ਗੱਲਾਂ ਕਰਦੀਆਂ ਸੀ, ਵਾਕਾਂ ਸੈਰ ਕਰਨ ਜਾਂਦੀਆਂ ਸੀ? ਕੀ ਜਿਹੜੀਆਂ ਤੀਵੀਆਂ ਸੀ ਉਹ ਕੀ ਕਰਦੀਆਂ ਸੀ? ਇੱਕ ਦੂਜੇ ਦੇ ਘਰ ਮਿਲਦੀਆਂ ਹੋ ਗਈਆਂ, ਪਾਰਟੀ ਕਰਦੀਆਂ ਹੋ ਗਈਆਂ? ਕੀ ਸੀ ਤੀਵੀਆਂ ਦਾ ਰਹਿਣਾ? ਉਹਨਾਂ ਦਾ ਇਹ ਰਹਿਣਾ ਸੀਗਾ ਸ਼ਿਫਟਾਂ ਦੇ ਹਿਸਾਬ ਨਾਲ। ਜਿਹਦਾ ਬੰਦਾ ਨਾਈਟ ਸ਼ਿਫਟ ਨੂੰ ਗਿਆ, ਉਹਦੇ ਘਰ ਚਲੇ ਜਾਣਾ, ਬਸ ਪਕੌੜੇ ਬਣਾ ਲੈਣੇ, ਖਾ ਲੈਣੇ, ਇਕੱਠੀਆਂ ਨੇ ਬਹਿਣਾ, ਆਪਣੀਆਂ ਗੱਲਾਂ ਬਾਤਾਂ ਕਰਨੀਆਂ ਸ਼ਿਫਟ ਦੇ ਹਿਸਾਬ ਨਾਲ। ਤੇ ਬਸ ਫਿਰ ਉਧਰ ਰਿਵਰ ਹੁੰਦਾ ਸੀ ਲਾਗੇ, ਉਧਰ ਨੂੰ ਤੁਰਨ ਚਲੇ ਜਾਣਾ, ਇਕੱਠੀਆਂ ਹੀ ਰਹਿੰਦੀਆਂ ਹੁੰਦੀਆਂ ਸੀ। ਹਾਂ, ਇੱਕ ਵਿਹੜੇ ਮੰਗੋ। ਕਿੰਨੀਆਂ ਹੋਊਗੀਆਂ ਆਪਣੀਆਂ ਤੀਵੀਆਂ ਇੱਥੇ ਡੋਨਲਡ ਦੇ ਵਿੱਚ ਰਹਿੰਦੀਆਂ? ਜਦ ਮੈਂ ਆਈ ਹਾਂ ਉਦੋਂ ਤਾਂ ਇੱਕੋ ਹੀ ਸੀਗੀ। ਜਦੋਂ ਅਸੀਂ ਆਏ ਆ ਉੱਥੇ ਡੋਨਲਡ, ਤਾਂ ਉਹ ਮਿਲਣ ਆਈ ਆ। ਫਿਰ ਉਹ ਮੈਂ 10 ਮਹੀਨਿਆਂ ਬਾਅਦ ਦੇਖੀ, ਇੱਕ ਹੋਰ ਫੈਮਿਲੀ ਆਈ ਸੀ, ਸਲੈਣ ਸਿੰਘ ਸੀ ਉਹਦਾ ਨਾਮ। ਤੇ ਉਹ ਫਿਰ ਇੱਥੋਂ ਜਿਹੜੇ ਮੈਂ ਮੁਸਲਮਾਨ ਭਰਾ ਕਹਿੰਦੇ ਆ, ਉਹ ਸਾਡੇ ਘਰ ਗਏ। ਉਹ ਕਹਿੰਦਾ ਸਲੈਣ ਸੋ ਉਸ ਬੰਦੇ ਦਾ ਨਾਂ ਮਨਹਾਸ ਸੀਗਾ, ਕਹਿੰਦੇ ਆ ਵੀ ਉਹਨੂੰ ਗਰੋਸਰੀ ਦੇਣ ਜਾਣਾ। ਤੇ ਉਦੋਂ ਮੈਂ 10 ਮਹੀਨਿਆਂ ਬਾਅਦ ਉਹ ਮੈਂ ਦੇਖੀ, ਮਿਸ ਸਰਾਈ ਗਿਆਨੋ ਉਹਦਾ ਨਾਂ ਸੀ। ਤੇ ਫਿਰ ਉਦੋਂ ਇਹ ਇੱਕ ਖੁਣ ਫੈਮਿਲੀ ਜਿਹੜੀ ਆ ਹੁਣ ਪ੍ਰਧਾਨ ਆ, ਇਹਦੀ ਮੰਮੀ ਵੀ ਆ ਗਈ ਸੀਗੀ। ਤੇ ਫਿਰ ਉੱਥੇ ਅਸੀਂ ਤਿੰਨੇ ਹੀ ਫੈਮਲੀਆਂ ਇਕੱਠੀਆਂ ਰਹੀਆਂ। ਇੱਕ ਫੈਮਿਲੀ ਮਲਵਈਆਂ ਦੀ ਸੀ, ਸ਼ੀਨਾ ਫੈਮਿਲੀ, ਇਹ ਜਿੱਥੇ ਇਹਨਾਂ ਦੀ ਮਿਲ ਸੀ, ਉਹ ਉੱਥੇ ਰਹਿੰਦੀ ਸੀਗੀ। ਤੇ ਉਹਦੇ ਨਾਲ ਉਹਦਾ ਨਾਂ ਸੀ ਪਤਾ। ਉਹ ਫਿਰ 9-10 ਮਹੀਨਿਆਂ ਬਾਅਦ ਫਿਰ ਕਿਤੇ ਜਾ ਕੇ ਪਤਾ ਲੱਗਾ ਵੀ ਉਹ ਵੀ ਕੋਈ ਫੈਮਿਲੀ ਹੈਗੀ ਆ। ਬਸ ਇੰਨੀਆਂ ਹੀ ਫੈਮਲੀਆਂ ਸੀ। ਤੁਸੀਂ ਕਹਿੰਦੇ ਪਹਿਲਾਂ ਤੁਸੀਂ ਵੈਨਕੂਵਰ, ਵਿਕਟੋਰੀਆ ਆਏ, ਫਿਰ ਵੈਨਕੂਵਰ, ਫਿਰ ਪੋਰਟ ਅਲਬਰਨੀ ਚਲ ਗਏ, ਫਿਰ ਇੱਥੇ ਡੋਨਲਡ, ਫਿਰ ਗੋਲਡਨ। ਤੁਸੀਂ ਹੋਰ ਕੋਈ ਸ਼ਹਿਰਾਂ ਦੇ ਵਿੱਚ ਵੀ ਰਹੇ BC ਦੇ ਵਿੱਚ? ਉਹ ਤਾਂ ਰਹੇ ਨਹੀਂ, ਵਿਜ਼ਿਟ ਕਰਨ ਗਏ। ਓਕੇ, ਵਿਜ਼ਿਟ ਕਰਨ। ਓਕੇ। ਨਾਲੇ ਤੁਸੀਂ ਕਿੰਨੇ ਵਾਰੀ ਵਾਪਸ ਇੰਡੀਆ ਨੂੰ ਗਏ ਜਦੋਂ ਦੇ ਇੱਥੇ ਆਏ ਆ? ਇੰਡੀਆ ਨੂੰ ਪਹਿਲਾਂ 8 ਸਾਲ ਬਾਅਦ, ਫਿਰ ਅਸੀਂ 14 ਸਾਲ ਬਾਅਦ ਗਏ ਸੀਗੇ। ਉਦੋਂ ਬਾਅਦ ਫਿਰ 5-5 ਸਾਲਾਂ ਬਾਅਦ ਜਾਂਦੇ ਰਹੇ ਆ। ਫਿਰ ਉਦੋਂ ਬਾਅਦ 3 ਸਾਲਾਂ ਬਾਅਦ ਵੀ ਜਦ ਕੋਈ ਉੱਥੇ ਪ੍ਰੋਗਰਾਮ ਹੋਣਾ, 9 ਮਹੀਨਿਆਂ ਬਾਅਦ ਵੀ ਫਿਰ ਏਦਾਂ ਸਾਡੇ ਗੇੜੇ ਲੱਗਦੇ ਰਹੇ। ਸਾਲ ਬਾਅਦ ਵੀ ਗੇੜਾ ਲੱਗਦਾ ਰਿਹਾ, ਫਿਰ ਏਦਾਂ ਜਾਣ ਲੱਗੇ। ਤੁਸੀਂ ਹੋਰ ਸਾਨੂੰ ਕਹਾਣੀਆਂ ਦੱਸ ਸਕਦੇ ਆ ਜਿੰਦਾ ਜਿਹੜੀ ਪੰਜਾਬੀ ਕਮਿਊਨਿਟੀ ਆ ਉਹਨਾਂ ਦੀ ਤਰੱਕੀ ਕਿੱਦਾਂ ਹੋਈ, ਉਹਨਾਂ ਦਾ ਜਦੋਂ ਕਿਸੇ ਨੇ ਉਹਨਾਂ ਨਾਲ ਫਰਕ ਕੀਤਾ ਹੋਵੇ? ਕਿੱਦਾਂ ਸੋਚੇ ਜਿੱਥੇ ਇੱਥੇ ਪੰਜਾਬੀ ਕਮਿਊਨਿਟੀ ਇੱਥੇ ਸੀਗੀ, ਇੱਥੇ ਗੋਲਡਨ ਦੇ ਵਿੱਚ, ਨਾਲੇ ਡੋਨਲਡ ਦੇ ਵਿੱਚ, ਉਹਨਾਂ ਦੀ ਕੋਈ ਤੁਸੀਂ ਦੇਖਿਆ ਉਹਨਾਂ ਦੀ ਕੋਈ ਤਰੱਕੀ ਹੋਈ? ਉਹਨਾਂ ਦੀ ਤਰੱਕੀ ਹੈ, ਸਾਰੇ ਮਿਲ ਵਿੱਚ ਹੀ ਕੰਮ ਕਰਦੇ ਸੀ ਉਸ ਵੇਲੇ ਤਾਂ। ਉਹ ਫਿਰ ਜਦੋਂ ਇੱਥੇ ਕੰਪਿਊਟਰ ਨਾਜ ਆਇਆ ਤਾਂ ਫਿਰ ਉਹਨਾਂ ਨੇ ਤਰੱਕੀ ਕੀਤੀ, ਜੋਬਾਂ 'ਤੇ ਗਏ। ਫਿਰ 72 ਵਿੱਚ ਫਿਰ ਪੜ੍ਹੇ ਲਿਖੇ, ਜਿੱਦਾਂ 70 ਤੋਂ 72 ਤੱਕ ਫਿਰ ਬਹੁਤ ਇੰਡੀਆ ਤੋਂ ਪੜ੍ਹੇ ਲਿਖੇ ਆ ਗਏ। ਉਹਨਾਂ ਨੇ ਤਰੱਕੀ ਜ਼ਿਆਦਾ ਕੀਤੀ ਆ, ਜੋਬਾਂ 'ਤੇ ਚਲੇ ਗਏ। ਹਾਂਜੀ, ਮਿੱਲਾਂ ਦੇ ਵਿੱਚ ਨਹੀਂ, ਉਹਨਾਂ ਨੂੰ ਮਿੱਲਾਂ ਦੇ ਵਿੱਚ ਜੋਬਾਂ 'ਤੇ ਗਏ ਆ। ਤੇ ਹੋਰ ਤਾਂ ਕੋਈ ਇੱਥੇ ਕੰਮ ਹੈ ਹੀ ਨਾ ਸੀ ਆਪਣਿਆਂ ਲਈ, ਸਿਰਫ ਮਿਲ ਵਿੱਚ ਹੀ ਕੰਮ ਕਰਦੇ ਸੀ।
ਤੇ ਜਿਹੜੀਆਂ ਆਪਣੀਆਂ ਜਨਾਨੀਆਂ ਸੀ ਜਿੰਨਾ ਚਿਰ ਉੱਥੇ ਰਹੀਆਂ ਗੋਲਡਨ ਡੌਂਡ ਉਹਨਾਂ ਚਿਰ ਉਹਨੇ ਕੰਮ ਨਹੀਂ ਕੀਤਾ। ਤੇ ਸਿਰਫ ਇੱਕ ਪੁਰੇਵਾਲ ਹੁੰਦੀ ਸੀ ਆਪਣੇ ਗੁਰਿੰਦਰ ਦੀ ਮੰਮੀ ਜਿਹਨੇ ਸਭ ਤੋਂ ਪਹਿਲਾਂ ਲਾਇਸੈਂਸ ਲਿਆ। ਹਾਂਜੀ ਉਹ ਇੱਥੇ ਕੰਮ ਤੇ ਵੀ ਆਈ ਆ। ਕਾਰ ਡਰਾਈਵ ਕੀਤੀ ਉਹਨੇ ਸਭ ਤੋਂ ਪਹਿਲਾਂ। ਤੇ ਇੱਕ ਢੇਸੀ ਫੈਮਿਲੀ ਸੀ ਉਹ ਬਾਈ ਬੱਸ ਆਉਂਦੀ ਸੀ ਸਭ। ਉਦੋਂ ਬਾਅਦ ਉਹ ਨਾ ਇੱਥੇ ਜਿੱਦਾਂ ਕੰਮ ਸ਼ੁਰੂ ਹਸਕੀ 'ਚ ਕੀਤਾ। ਹਾਂਜੀ ਤੇ ਹੋਰ ਸਾਰੀਆਂ ਹੀ ਉੱਥੇ ਕੰਮ ਨਾ ਸੀ ਕਰਦੀਆਂ। ਓਕੇ ਜਿੱਥੇ ਹੋਰ ਕੌਮ ਸੀਗੇ ਪੰਜਾਬੀ ਆਪਣੇ ਲੋਕੀ ਸੀ ਗੋਰੇ ਸੀਗੇ ਹੋਰ ਕੋਈ ਹੁੰਦੇ ਸੀ? ਤੁਸੀਂ ਕਿਹਾ ਕਿ ਹਜੇ ਮੁਸਲਮਾਨ ਹੁੰਦੇ ਸੀ ਇੱਥੇ? ਮੁਸਲਮਾਨ ਉੱਥੇ ਡੌਂਡ ਨਾ ਸੀ ਹੁੰਦੇ। ਓਕੇ ਤੇ ਇੱਥੇ ਤੁਸੀਂ ਕਹਿੰਦੇ ਭਰਾ ਹੁੰਦੇ ਸੀਗੇ ਇੱਥੇ ਹਨਾ ਮੁਸਲਮਾਨ? ਹੋਰ ਕੋਈ ਹੁੰਦੇ ਸੀ ਹੋਰ ਨਸਲਾਂ ਦੇ ਹੋਰ ਕੌਮਾਂ ਦੇ? ਨਾ ਓਕੇ ਹੋਰ ਨਾ ਸੀ ਕੋਈ ਨਹੀਂ। ਜਿਹੜੇ ਕਹਿੰਦੇ ਐਬੋਰੀਜਨਲ ਲੋਕੀ ਨੇਟਿਵ ਲੋਕੀ ਇੱਥੇ ਦੇ ਰਹਿੰਦੇ ਉਹਨਾਂ ਨੂੰ ਕਦੇ ਵੀ ਤੁਸੀਂ ਟੱਕਰੇ? ਇੱਥੇ ਜਦੋਂ ਨਾ ਆਪਣੇ ਸਕੂਲ ਦੇ ਵਿੱਚ ਆਪਣੇ ਕਿਡਨ ਗਾਰਡਨ ਦੀ ਗੱਲ ਆ ਉੱਥੇ ਜਿੱਦਾਂ ਕਿਡਨ ਗਾਰਡਨ ਵਿੱਚ ਉਹ ਹੁੰਦੀ ਸੀ ਨੇਟਿਵ ਫੈਲਾ ਛੇੜ ਉਹ ਲਾਸਟ ਨਾਂ ਸੀ ਉਹਦਾ ਤੇ ਇੱਕ ਡਿਮਾਂਡ ਸੀ ਗੋਰੀ। ਉੱਥੇ ਫਿਰ ਅਸੀਂ ਤਿੰਨੇ ਇਕੱਠੀਆਂ ਰਹੀਆਂ। ਜਿੱਦਾਂ ਮੈਨੂੰ ਇਹ ਕਿਹਾ ਸੀ ਵੀ ਮੈਂ ਕਿਹਾ ਮੈਨੂੰ ਇੰਗਲਿਸ਼ ਨਹੀਂ ਆਉਂਦੀ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਵੀ ਬੱਚੇ ਨਹੀਂ ਆਉਂਦੇ ਪੰਜਾਬੀ ਵੀ ਡਰਦੇ ਆ ਸਾਤੋਂ ਵੀ ਤੁਸੀਂ ਆ ਜਾਇਆ ਕਰੋ। ਉੱਥੇ ਫਿਰ ਅਸੀਂ ਤਿੰਨੇ ਹੀ ਉੱਥੇ ਉਹਨਾਂ ਦੇ ਨਾਲ ਵੀ ਉਹ ਟੀਚਰ ਨੇ ਜਿੱਦਾਂ ਦੱਸ ਕੇ ਜਾਣਾ ਉਹਨੇ ਮੇਰੇ ਕੋਲ ਆ ਜਾਣਾ ਪੁੱਛਣ ਜਿੰਨਾ ਕਿ ਮੈਨੂੰ ਪਤਾ ਹੋਣਾ ਮੈਂ ਦੱਸ ਦੇਣਾ। ਤੇ ਉੱਥੇ ਨੇਟਿਵ ਇੰਡੀਆ ਤੇ ਉਹ ਮੇਰੀ ਹੁਣ ਤੱਕ ਵੀ ਫਰੈਂਡ ਆ। ਓਕੇ ਉਹ ਇੱਥੇ ਦੀ ਨੇਟਿਵ ਟੀਮ ਹੀ ਸੀਗੀ? ਹਾਂ ਪਹਿਲਾਂ ਉਹ ਡੌਂਡ ਰਹਿੰਦੀ ਸੀ ਫਿਰ ਹੁਣ ਗੋਲਡਨ ਹੋ ਗਈ। ਜਿੰਦਾ ਜੇ ਕਈ ਵਾਰੀ ਸੀ ਪੰਜਾਬੀ ਉਹਨਾਂ ਨੂੰ ਕਹਿ ਦਿੰਦੇ ਆ ਰੈਡ ਇੰਡੀਅਨ ਜਾਂ ਦਾਦਕੇ ਸੱਦ ਲੈਂਦੇ ਆ ਉਸ ਨਸਲ ਦੀ ਸੀ? ਉਹੀ ਓਕੇ ਉਹੀ ਸੀ ਨੇਟਿਵ ਵੀ ਕਹਿੰਦੇ ਰੈਡ ਇੰਡੀਅਨ ਵੀ ਕਹਿੰਦੇ ਆ ਹਾਂਜੀ ਫਸਟ ਨੇਸ਼ਨ ਵੀ ਕਹਿੰਦੇ ਆ। ਹਾਂਜੀ ਉਸ ਨਸਲ ਦੀ ਸੀਗੀ। ਹਾਂ ਤਾਂ ਉਹ ਤੁਹਾਡੀ ਫਰੈਂਡ ਬਣ ਗਈ? ਉਹ ਫਰੈਂਡ ਬਣ ਗਈ। ਓਕੇ ਹਾਂ ਓਕੇ ਉਹ ਹਾਲੇ ਵੀ ਉਹ ਫਰੈਂਡ ਇੱਥੇ ਮਿਲਦੀ ਹੁੰਦੀ ਆ। ਓਕੇ ਹਾਂ ਤੇ ਤੁਸੀਂ ਸੀ ਉਹ ਨੇਟਿਵ ਟੀਮੀ ਨਾਲ ਇੱਕ ਗੋਰਿਆਂ ਦੀ ਟੀਮੀ? ਗੋਰਿਆਂ ਦੀ ਟੀਮੀ ਡਿਮਾਂਡ ਸੀ ਉਹਦਾ ਲਾਸਟ ਨਾਮ। ਓਕੇ ਫਿਰ ਤੁਸੀਂ ਇਕੱਠੇ ਹੋ ਗਏ ਤੁਸੀਂ ਇਕੱਠੀਆਂ ਹੋ ਗਏ ਕੀ ਕਰਦੀਆਂ ਸੀ? ਉਹਨਾਂ ਦੀ ਹੈਲਪ ਬੱਚਿਆਂ ਦੀ ਜਿਹੜੀ ਕਿਡਨ ਗਾਰਡਨ ਵਿੱਚ ਸੀ ਤੁਸੀਂ ਕਿੰਡਰਗਾਰਟਨ ਕਲਾਸ ਜਾ ਕੇ ਹੈਲਪ ਕਰਦੀਆਂ ਸੀ? ਓਕੇ ਹਾਂ ਉਹਨਾਂ ਨੂੰ ਕਲਾਸ ਨੂੰ ਲੈ ਕੇ ਉੱਥੇ ਗਏ ਉੱਥੇ ਫੇਅਰਮਾਊਂਟ ਉੱਥੇ ਨਾਲ ਗਈ ਵੀ ਬੱਚਿਆਂ ਦੇ ਕੋਈ ਜੈਕਟ ਸੂਟ ਕਰ ਦਿਓ ਕੋਈ ਤਸਮਾ ਬੰਨ੍ਹ ਦਿਓ। ਓਕੇ ਹਾਂ ਯਾ ਜੋ ਪੇਰੈਂਟ ਟੀਚਰ ਹੈਲਪਰ ਹੁੰਦੇ ਆ ਇੰਦਾ। ਓਕੇ ਓਕੇ ਇੰਦਾ ਹੈਲਪ ਕੀਤੀ ਆ। ਓਕੇ ਓਕੇ ਤੁਸੀਂ ਹੋਰ ਕੋਈ ਇੰਦਾ ਦਾ ਕੋਈ ਕਮਿਊਨਿਟੀ ਦੇ ਵਿੱਚ ਇੰਦਾ ਕੰਮ ਕੀਤਾ ਇੰਦਾ ਵਾਲੰਟੀਅਰ ਇੰਦਾ ਕੰਮ? ਵਾਲੰਟੀਅਰ ਕੀਤਾ ਆਪਣੇ ਲਾਇਬ੍ਰੇਰੀ ਇੱਥੇ ਪੰਜਾਬੀ ਦੀ ਬਣਾਉਣੀ ਸੀਗੀ। ਉਹ ਸਾਡੇ ਘਰ ਦੇ ਕੋਲ ਹੀ ਜਿੱਦਾਂ ਬੇਟੀ ਨੂੰ ਘਰ ਲੈ ਕੇ ਦਿੱਤਾ ਸੀ ਉਹਦੇ ਵਿੱਚ ਕਿਰਾਏਦਾਰ ਰਹਿੰਦੀ ਸੀਗੀ ਛੇੜੋ ਬਰਾਈਸ ਉਹਦਾ ਨਾਂ। ਉਹ ਸਾਡੇ ਘਰ ਆਈ ਤਾਂ ਫਿਰ ਉਹਨੇ ਕਿਹਾ ਸਾਡੀ ਜਿਹੜੀ ਕੱਲ੍ਹ ਬੇਟੀ ਆ ਉਹ ਜਿੱਦਾਂ ਉਹਨੂੰ ਕਹਿੰਦੀ ਆ ਵੀ ਤੁਸੀਂ ਆਪਣੀ ਕਮਿਊਨਿਟੀ ਨੂੰ ਦੱਸੋ ਲਾਇਬ੍ਰੇਰੀ ਬਣਾਉਣੀ ਆ ਵੀ ਤੁਸੀਂ ਜੇ ਹੈਲਪ ਕਰ ਸਕਦੇ ਆ ਤਾਂ ਕਰਨ। ਫਿਰ ਅਸੀਂ ਇੱਥੋਂ ਡੌਂਡ ਗਈਆਂ ਉਹ ਫਿਰ ਜਿਹੜੀ ਕੱਲ੍ਹ ਬੇਟੀ ਆ ਉਹਨੇ ਲਾਇਸੈਂਸ ਲੈ ਲਿਆ ਸੀ। ਫਿਰ ਕੱਲ ਉੱਥੇ ਡੌਂਡ ਜਾ ਕੇ ਵੀ ਅਸੀਂ ਉੱਥੋਂ 2-2 ਡਾਲੇ ਦਾ ਢਾਲ ਇਕੱਠੀ ਕੀਤੀ ਇੱਥੋਂ ਵੀ ਕੀਤੀ ਗੋਲਡਨ ਵਿੱਚੋਂ ਵੀ। ਸਿਰਫ 2 ਘਰ ਸੀ ਜਿਹਨੇ ਨਹੀਂ ਢਾਲ ਦਿੱਤੀ ਬਾਕੀ ਸਾਰਿਆਂ ਨੇ ਦਿੱਤੀ। ਫਿਰ ਉਹ ਇੱਥੇ ਜਿਹੜੇ ਹੋਰ ਗੋਰਿਆਂ ਦੀ ਕਮਿਊਨਿਟੀਆਂ ਸੀਗੀਆਂ ਸੁਸਾਇਟੀਆਂ ਸੀ ਇਹਨਾਂ ਨੇ ਮਦਦ ਕੀਤੀ। ਉਹ ਫਿਰ ਲਾਇਬ੍ਰੇਰੀ ਵਿੱਚ ਪੰਜਾਬੀ ਬੁੱਕਾਂ ਆਈਆਂ। ਉਹ ਫਿਰ ਮੈਂ ਹੁਣ ਵੀ ਇੱਕ ਦਿਨ ਗਈ ਸੀਗੀ ਤਾਂ ਹੁਣ ਇੱਕੋ ਬੁੱਕ ਪਈ ਸੀ। ਉਹ ਕਹਿੰਦੀ ਸੀ ਜਿਹੜੀ ਵੀ ਤੁਹਾਨੂੰ ਲੋੜ ਸਾਨੂੰ ਦੱਸ ਦਿਓ ਮੰਗਾ ਦੇਵਾਂਗੇ। ਕਿਹੜੇ ਸਾਲ ਦੀ ਇਹ ਗੱਲ ਆ? ਇਹ 80 ਤੋਂ ਪਹਿਲਾਂ ਦੀ ਗੱਲ ਆ ਮੈਨੂੰ ਲੱਗਦਾ 79 ਦੀ ਹੋਊਗੀ ਜਦੋਂ ਇਹ ਲਾਇਬ੍ਰੇਰੀ ਦਾ ਕੰਮ ਹੈ। ਜ਼ਿਆਦਾ ਮੈਨੂੰ ਤਾਂ ਨਹੀਂ ਚੇਤਾ ਪਰ ਉਹ ਜਿਹੜੀ ਰਾਣੀ ਬੇਟੀ ਆ ਉਹਦੇ ਵਿਆਹ ਤੋਂ ਪਹਿਲਾਂ ਦੀ ਗੱਲ ਆ ਇਹ। ਬਹੁਤ ਖੁਸ਼ੀ ਮਿਲੀ ਇਹ ਕੰਮ ਕਰਕੇ।
ਜਦੋਂ ਆਹ ਗੁਰਦੁਆਰਾ ਬਣ ਗਿਆ ਸੀ 1981 ਦੇ ਵਿੱਚ ਫਿਰ ਤੁਸੀਂ ਗੁਰਦੁਆਰੇ ਕੋਈ ਇੰਦਰ ਦਾ ਵਾਲੰਟੀਅਰ ਕੰਮ ਕੀਤਾ? ਇੱਥੇ ਤਾਂ ਫਿਰ ਲੰਗਰ ਬਣਾਈਦਾ ਸੀ ਜਾਂ ਫਿਰ ਜਦੋਂ ਕਲਾਸਾਂ ਲੱਗੀਆਂ ਤਾਂ ਉਹ ਫਿਰ ਮਦਦ ਕੀਤੀ ਆ। ਓਕੇ, ਕਾਹਦੀਆਂ ਕਲਾਸਾਂ? ਪੰਜਾਬੀ ਦੀਆਂ। ਓਕੇ, ਤੇ ਤੁਸੀਂ ਕੀ ਕੀਤਾ ਉਸ ਕਲਾਸਾਂ ਦੇ ਵਿੱਚ? ਅਸੀਂ ਫਿਰ ਉਹ ਬੱਚਿਆਂ ਨੂੰ ਦੱਸਦੇ ਸੀ ਪੜ੍ਹਨਾ ਲਿਖਣਾ ਕਿੱਦਾਂ ਆ, ਪੜ੍ਹਨਾ ਕਿੱਦਾਂ ਆ। ਫਿਰ ਕਲਜੀਤ ਸ਼ਿਵਸੈਨ ਦੀ ਬੇਟੀ ਉਹ ਵੀ ਨਾਲ ਸੀਗੀ ਤੇ ਫਿਰ ਪਹਿਲਾਂ ਤਾਂ ਜਿੱਦਾਂ ਉਹ ਨਹੀਂ ਸੀਗੀ ਫਿਰ ਸ਼ਿਵਸੋਂ ਪ੍ਰਧਾਨ ਬਣ ਗਿਆ ਸੀਗਾ। ਫਿਰ ਵੀ ਕਲਾਸਾਂ ਬੰਦ ਨਹੀਂ ਹੋਈਆਂ। ਫਿਰ ਉਹਨਾਂ ਨੂੰ ਜਿੱਦਾਂ ਕਲਾਸਾਂ ਵੰਡ ਲਈਆਂ ਸੀ, ਵੰਡ ਕੇ ਫਿਰ ਅਸੀਂ ਉਹਨਾਂ ਦੀ ਹੈਲਪ ਕੀਤੀ ਆ। ਓਕੇ, ਫਿਰ ਤੁਸੀਂ ਇੱਥੇ ਗੁਰਦੁਆਰੇ ਤੁਸੀਂ ਪੰਜਾਬੀ ਪੜ੍ਹਾਦੇ ਸੀ? ਹਾਂ। ਓਕੇ, ਤੁਸੀਂ ਕਿੰਨੇ ਸਾਲ ਇੱਥੇ ਪੰਜਾਬੀ ਪੜ੍ਹਾਈ? ਹੁਣ ਇੱਦਾਂ ਦਾ ਨਹੀਂ ਚੇਤਾ ਕਿੰਨੇ ਸਾਲ ਲੱਗੇ ਹੋਗੇ, 2 ਸਾਲ ਲੱਗੇ ਹੋਗੇ ਜਾਂ 3, ਜਿੰਨੇ ਸਾਲ ਜਿੱਦਾਂ ਕਲਾਸਾਂ ਸ਼ੁਰੂ ਰਹੀਆਂ। ਹਾਂਜੀ। ਫਿਰ ਅਸੀਂ 19 ਪਤਾ ਨਹੀਂ ਕਿਹੜਾ ਸੰਨ ਸੀ, ਇੰਡੀਆ ਨੂੰ ਮੈਂ ਚਲੇ ਗਈ ਸੀਗੀ, ਉੱਥੇ ਜਾਣਾ ਪਿਆ। ਫਿਰ ਆਉਂਦੀ ਨੂੰ ਕਲਾਸਾਂ ਸਕੂਲੇ ਚਲੇ ਗਈਆਂ। ਫਿਰ ਬੱਚਿਆਂ ਨੂੰ ਧਿਆਨ ਨਹੀਂ ਦਿੱਤਾ ਪੰਜਾਬੀ ਕਲਾਸਾਂ ਨੂੰ। ਓਕੇ, ਫਿਰ ਮੁੜ ਕੇ ਨਹੀਂ। ਓਕੇ, ਜਿਹੜੇ ਗੋਲਡਨ ਦੇ ਸਕੂਲ ਆ ਉਹ ਪੰਜਾਬੀ ਪੜ੍ਹਾਉਣ ਲੱਗ ਪਏ ਸਕੂਲਾਂ ਦੇ ਵਿੱਚ? ਹਾਂ, ਉਦੋਂ ਕੁ ਫਿਰ ਇਹ ਜਿੱਦਾਂ ਯੂਨੀਵਰਸਿਟੀ ਵਿੱਚ ਵੀ ਚੇਅਰ ਮਿਲੀ ਸੀ UBC ਵਿੱਚ, ਤੇ ਇੱਥੇ ਵੀ ਸਕੂਲ ਵਿੱਚ ਫਿਰ ਪੰਜਾਬੀ ਦੀਆਂ ਕਲਾਸਾਂ ਲੱਗਣ ਲੱਗ ਪਈਆਂ। ਫਿਰ ਬੱਚਿਆਂ ਨੂੰ ਧਿਆਨ ਨਹੀਂ ਦਿੱਤਾ ਇੱਥੇ ਤਾਂ। ਓਕੇ। ਹਾਂ। ਓਕੇ, ਤੁਹਾਡੇ ਕੋਲ ਹੋਰ ਕੋਈ ਕਹਾਣੀ ਹੈਗੀ ਆ, ਖਾਸ ਕਹਾਣੀ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਆ? ਹੋਰ ਕਹਾਣੀ ਇਹੀ ਆ, ਆਪ ਕਲਾਸਾਂ ਲਾਈਆਂ। ਸ਼ੁਰੂਆਤ ਟੀਚਰ ਹੁੰਦੀ ਸੀ ਸਾਡੇ ਕੋਲ। ਜੈਨੀਫਰ ਆਈ ਸੀ ਉਦੋਂ, ਜਿਹੜੇ ਨਾ ਹੈਗੇ ਆ ਐਮੀਗ੍ਰਾਂਟ, ਉਹਨਾਂ ਲਈ ਕਲਾਸਾਂ ਲੱਗਦੀਆਂ ਸੀ। ਮੈਂ ਕਿਹਾ ਮੈਂ ਤਾਂ ਸਿਟੀਜ਼ਨ ਆ, ਮੈਂ ਨਹੀਂ ਲਾ ਸਕਦੀ। ਉਹ ਕਹਿੰਦੀ ਨਹੀਂ ਤੁਸੀਂ ਆ ਜਾਓ। ਮੈਂ ਉਹਨਾਂ ਨਾਲ ਜਾਂਦੀ ਰਹੀ, ਨਾ ਮੇਰਾ ਤਾਂ ਉਸ ਲਿਸਟ ਵਿੱਚ ਆਉਣਾ ਨਾ ਸੀ। ਫਿਰ ਮੇਰੇ ਨਾਲ 13 ਜਣੀਆਂ ਸ਼ੁਰੂ ਹੋਈਆਂ ਜਾਣੀਆਂ, ਉਹਨਾਂ ਦੇ ਵਿੱਚ ਸਾਰੀਆਂ ਹੀ ਹਟ ਗਈਆਂ। ਫਿਰ ਮੈਂ ਤਾਂ ਇੱਕ ਮੇਰੀ ਸਹੇਲੀ ਹੁੰਦੀ ਸੀ ਹਰਭਜਨ ਬਣਵੈਤ, ਅਸੀਂ ਦੋਏ ਜਾਂਦੀਆਂ ਰਹੀਆਂ। ਫਿਰ ਕਾਫੀ ਚਿਰ ਅਸੀਂ ਗਈਆਂ। ਅਸੀਂ ਇੰਗਲਿਸ਼ ਮੈਂ ਤਾਂ ਕਾਫੀ ਸਿੱਖੀ ਉੱਥੋਂ। ਤੇ ਫਿਰ ਕੰਮ ਤੇ ਵੀ ਗੋਰਿਆਂ ਦੇ ਹੀ ਕੰਮ ਕੀਤਾ 94 ਤੱਕ। ਤੁਸੀਂ ਕੀ ਕੰਮ ਕੀਤਾ? ਉਹ ਰੈਸਟੋਰੈਂਟ ਹੈਲਟੌਪ ਹੁੰਦਾ ਸੀ। ਓਕੇ, ਰੈਸਟੋਰੈਂਟ। ਹਾਂ, ਹੈਲਟੌਪ ਕੀਤਾ, ਉੱਥੇ ਲੇਆਫ ਹੋ ਜਾਣਾ, ਫਿਰ ਮੁੜ ਕੇ ਜਾਣਾ। ਫਿਰ ਗੋਲਡਨ ਆਰਮ ਹੁੰਦਾ ਸੀ 3.5 ਸਾਲ ਡਾਈਨਿੰਗ ਰੂਮ ਵਿੱਚ, ਉੱਥੇ ਕੀਤਾ। ਉਹ ਕਿੰਦਾ ਦਾ ਕੰਮ ਸੀ? ਉਹ ਡਿਸ਼ ਵਾਸ਼ਰ। ਓਕੇ, ਪਹਿਲੀ ਡਿਸ਼ ਵਾਸ਼ਰ ਗੋਲਡਨ ਆਰਮ ਵਿੱਚ ਸੀਗੀ ਮੈਂ। ਇੱਥੇ ਤਾਂ ਦੂਜੀ ਤੀਜੀ ਕੁ ਹੋਣੀ ਆ ਹੈਲਟੌਪ ਤੇ ਪਹਿਲੀ ਹੋਣਾ ਸੀ। ਮੇਰੇ ਹਸਬੈਂਡ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਕੰਮ ਕਰਨ ਦੀ। ਤੇ ਫਿਰ 94 ਵਿੱਚ ਮੈਂ ਪੈਂਡਲੋਸਾ ਵਿੱਚ ਆ ਗਈ। ਤਾਂ ਵਿਚਾਲੇ ਫਿਰ ਜਨਤਕ ਸਰਵਿਸ ਲਈ ਕੰਮ ਕੀਤਾ ਸੀ। ਤੇ ਫਿਰ ਇੱਥੇ ਜਿਹੜਾ ਕੰਮ ਕੀਤਾ ਪੈਂਡਲੋਸਾ ਵਿੱਚ, ਇੱਥੇ 15 ਸਾਲ ਕੰਮ ਕੀਤਾ ਮੈਂ। ਫਿਰ ਲੇਆਫ ਹੋ ਜਾਣਾ, ਫਿਰ ਚਲੇ ਜਾਣਾ। ਹਾਂਜੀ। ਜਿੱਦਾਂ 2010 ਦੇ ਸਟਾਰਟ ਵਿੱਚ ਫਿਰ ਮੈਂ ਇੱਥੋਂ ਛੱਡ ਦਿੱਤਾ ਸੀ ਕੰਮ। ਵੈਸੇ ਮੈਂ ਤਾਂ ਕੀਤਾ ਕੰਮ ਸਾਰੀ ਥਾਂ। ਹਾਂਜੀ। ਜਦੋਂ ਤੁਸੀਂ ਪਹਿਲੀ ਵਾਰੀ ਡੋਨਾਲਡ ਆਏ ਉਦੋਂ ਉੱਥੇ ਕਿੰਨੀਆਂ ਆਪਣੀਆਂ ਫੈਮਲੀਆਂ ਹੋਣਗੀਆਂ? ਕਾਫੀ ਸੀ ਜਾਂ? ਡੋਨਾਲਡ ਜਦੋਂ ਮੈਂ ਆਈ ਹਾਂ ਉਦੋਂ ਤਾਂ ਸਿਰਫ ਮੈਨੂੰ ਲੱਗਦਾ ਆ ਮੈਂ ਤਾਂ 2 ਹੀ ਫੈਮਲੀਆਂ ਦੇਖੀਆਂ, ਤੀਜੀ ਮਲਵਈ ਫੈਮਲੀ। ਫਿਰ ਹੌਲੀ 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 ਪਤੀਆਂ, ਪਰ ਇੰਨੀਆਂ ਹੀ ਸੀ। ਹਾਂ, ਇੱਥੇ ਉਸ ਵੇਲੇ ਜਿੱਦਾਂ ਦੱਸਦੇ ਗੋਲਡਨ, ਇੱਥੇ ਦਾ ਮੈਨੂੰ ਨਹੀਂ ਪਤਾ। ਤੁਸੀਂ ਕੈਨੇਡਾ ਆ ਕੇ ਆਪਣੇ ਕੋਈ ਰਿਸ਼ਤੇਦਾਰ ਸੱਦੇ? ਰਿਸ਼ਤੇਦਾਰ ਆਪਣਾ ਭਰਾ ਤੇ ਆਪਣੀ ਸਟੈਪ ਡਾਟਰ। ਓਕੇ, ਇਹ ਸੱਦੇ ਆ। ਓਕੇ, ਤੁਹਾਡਾ ਛੋਟਾ ਭਰਾ ਜਾਂ? ਇਹ ਛੋਟਾ। ਓਕੇ, ਉਹ ਵੀ ਫਿਰ ਇੱਥੇ ਗੋਲਡਨ ਆ ਗਿਆ ਜਾਂ ਹੋਰ ਕਿਤੇ? ਗੋਲਡਨ ਆਇਆ, ਇੱਥੇ ਕੰਮ ਵੀ ਕੀਤਾ ਆਪਣੇ ਸਾਮੈਲ ਵਿੱਚ। ਆਪਣੇ ਕਾਫੀ ਸਾਲ ਇੱਥੇ ਕੰਮ ਕੀਤਾ ਉਹਨੇ। ਇੱਥੇ ਵਿਆਹ ਵੀ ਹੋਇਆ ਉਹਦਾ, ਘਰ ਵੀ ਸੀਗਾ ਉਹਦਾ। ਤਾਂ ਫਿਰ ਜਦੋਂ ਮੰਮੀ ਡੈਡੀ ਵੀ ਆਏ, ਛੋਟਾ ਭਰਾ ਵੀ ਆਇਆ ਇੱਥੇ। ਫਿਰ 2.5 ਸਾਲਾਂ ਬਾਅਦ ਮੇਰਾ ਡੈਡੀ ਗੁਜ਼ਰ ਗਿਆ ਸੀਗਾ। ਉਹ ਫਿਰ ਵੈਨਕੂਵਰ ਮੂਵ ਹੋ ਗਿਆ ਸੀ। 2.5 ਸਾਲਾਂ ਤੱਕ, 2.5 ਮਹੀਨਿਆਂ ਬਾਅਦ।
ਓਕੇ ਤੁਸੀਂ ਆਪਣਾ ਭਰਾ ਸੱਦਿਆ ਫਿਰ ਗਾਹਾਂ ਤੁਹਾਡੇ ਭਰਾ ਨੇ ਉਹ ਸੱਦੇ ਹੋਰ ਭਰਾ ਸੱਦਿਆ ਨਾਲੇ ਤੁਹਾਡੇ ਮੰਮੀ ਡੈਡੀ ਹਾਂ ਮੰਮੀ ਡੈਡੀ ਦੇ ਨਾਲ ਉਹ ਆ ਗਿਆ ਸੀ ਓਕੇ ਤਾਂ ਉਹ ਵੈਂਕੂਵਰ ਚ ਸੈਟਲ ਹੋ ਗਏ ਹੁਣ ਸੀ ਉੱਥੇ ਸੈਟਲ ਆ ਓਕੇ ਹਾਂ ਓਕੇ ਅਸੀਂ ਗੱਲ ਕਰਦੇ ਸੀ ਇਨ ਦਾ ਪੰਜਾਬੀ ਕਮਿਊਨਿਟੀ ਦੀ ਡੋਨਲਡ ਬਹੁਤ ਇੰਪੋਰਟੈਂਟ ਸੀ ਵੀ ਉੱਥੇ ਸਾਹ ਮਿਲ ਸੀ ਇੱਥੇ ਗੋਲਡਨ ਦੇ ਵਿੱਚ ਸਾਹ ਮਿਲ ਸੀ ਆ ਗੁਰਦੁਆਰਾ ਵਾ ਇੱਥੇ ਹੋਰ ਕੋਈ ਥਾਂ ਹੈਗੀ ਆ ਵਾ ਜਿਹੜੀ ਆ ਖਾਸ ਸੀ ਪੰਜਾਬੀ ਕੌਮ ਲਈ ਇੱਥੇ ਇੱਥੇ ਗੋਲਡਨ ਵਿੱਚ ਤਾਂ ਵੀ ਹੈਗੀ ਆ ਉਹ ਲੇਡੀਆਂ ਵੀ ਫੈਮਲੀਆਂ ਹੈਗੀਆਂ ਆਪਣੀਆਂ ਹਾਂਜੀ ਥੋੜੀਆਂ ਹਾਂਜੀ ਤੇ ਹੁਣ ਤਾਂ ਕਰੈਨਬਲ ਵਿੱਚ ਵੀ ਹੈ ਪਰ ਇਦਾਂ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ ਹੁਣ ਮੈਨੂੰ ਤਾਂ ਲੱਗਦਾ ਆਲ ਓਵਰ ਕੈਨੇਡਾ ਆਪਣੇ ਹੈਗੇ ਹੀ ਆ ਓਕੇ ਤੇ ਗੋਲਡਨ ਦੇ ਵਿੱਚ ਜਦੋਂ ਛੁੱਟੀਆਂ ਹੁੰਦੀਆਂ ਸੀ ਫੈਮਲੀਆਂ ਕੀ ਕਰਦੀਆਂ ਹੁੰਦੀਆਂ ਸੀ ਛੁੱਟੀਆਂ ਦੇ ਪਾਰਕਾਂ ਨੂੰ ਜਾਂਦੀਆਂ ਹੋਗੀਆਂ ਪਿਕਨਿਕ ਕਰਦੀਆਂ ਹੋਗੀਆਂ ਕੀ ਕਰਦੀਆਂ ਹੁੰਦੀਆਂ ਸੀ ਪੰਜਾਬੀ ਫੈਮਲੀਆਂ ਜੋ ਛੁੱਟੀਆਂ ਹੁੰਦੀਆਂ ਸੀ ਜੋ ਵੀਕਐਂਡ ਹੋ ਜਾਂਦਾ ਸੀ ਉਹ ਪੰਜਾਬੀ ਫੈਮਲੀਆਂ ਬਸ ਫਰੈਂਡਾਂ ਦੇ ਨਾਲ ਇੱਕ ਦੂਜੇ ਦੇ ਘਰ ਚਲੇ ਜਾਣਾ ਜਾਂ ਸੱਦ ਲੈਣਾ ਕਿਸੇ ਨੂੰ ਜਾਂ ਆਪ ਚਲੇ ਜਾਣਾ ਇਦਾਂ ਟਾਈਮ ਨਿਕਲਿਆ ਹੁਣ ਕਮਿਊਨਿਟੀ ਇਕੱਠੀ ਹੋ ਜਾਂਦੀ ਆ ਗੁਰਦੁਆਰਿਆਂ ਦੇ ਵਿੱਚ ਉਦੋਂ ਇੱਥੇ 1981 ਤੋਂ ਪਹਿਲਾਂ ਗੁਰਦੁਆਰਾ ਇੱਥੇ ਹੈਗਾ ਨਹੀਂ ਸੀ ਇੱਥੇ ਫਿਰ ਜਦੋਂ ਕਿਸੇ ਨੇ ਖੰਡ ਪਾਠ ਕਰਾਉਣਾ ਜਾਂ ਵਿਆਹ ਹੋਣਾ ਫਿਰ ਕੀ ਹੁੰਦਾ ਸੀ ਇੱਥੇ 80 ਵਿੱਚ ਜਦ ਗੁਰਦੁਆਰਾ 98 ਕਹਦੇ 1980 ਵਿੱਚ ਬਣਿਆ ਗੁਰਦੁਆਰਾ ਉਦੋਂ ਬਾਅਦ ਹੀ ਵਿਆਹ ਹੋਏ ਪਹਿਲਾਂ ਹਾਲ ਵਿੱਚ ਹੁੰਦਾ ਸੀ ਵਿਆਹ 3 ਵਿਆਹ ਹਾਲ ਵਿੱਚ ਹੋਏ ਕਚਾਰ ਫੇਰ ਗੁਰਦੁਆਰਾ ਬਣ ਗਿਆ ਫਿਰ ਇੱਥੇ ਜਿਹੜੇ ਨਿਊ ਜਨਰੇਸ਼ਨ ਸੀ ਫਿਰ ਉਹਨਾਂ ਦੇ ਇੱਥੇ ਵਿਆਹ ਹੋਏ ਫਿਰ ਜਦੋਂ ਵਿਆਹ ਹੁੰਦੇ ਸੀਗੇ 80 ਤੋਂ ਪਹਿਲਾਂ 1980 ਤੋਂ ਪਹਿਲਾਂ ਜੇ ਬਾਬਾ ਜੀ ਦੀ ਬੀੜ ਸੀਗੀ ਉਹ ਕਿੱਥੇ ਆ ਰਹੀ ਸੀ ਫਿਰ ਕੈਮਲੂਸ ਤੋਂ ਤੇ ਸਾਨੂੰ ਸਪੈਸ਼ਲੀ ਮੰਗਾਉਣੀ ਪੈਣੀ ਸੀਗੀ ਤੇ ਉੱਥੋਂ ਲਿਆਉਣੀ ਪੈਂਦੀ ਸੀ ਓਕੇ ਇੱਥੇ ਹੋਰ ਪੰਜਾਬੀ ਆਪਣੇ ਲੋਕੀ ਕੀ ਹੋਰ ਮੰਗਾਉਂਦੇ ਸੀਗੇ ਇੱਥੇ ਹੁੰਦੀਆਂ ਸੀ ਮਠਾਈਆਂ ਦੀਆਂ ਦੁਕਾਨਾਂ ਸੂਟਾਂ ਦੀਆਂ ਨਹੀਂ ਨੋ ਓਕੇ ਫਿਰ ਕੀ ਹੁੰਦਾ ਸੀ ਜੋ ਉਹ ਚੀਜ਼ਾਂ ਤੁਸੀਂ ਆਪ ਘਰ ਬਣਾ ਲੈਂਦੇ ਸੀ ਘਰ ਬਣਾ ਲੈਂਦੀਆਂ ਸੀ ਬੇਸਣ ਬਣਾ ਲੈਣਾ ਲੱਡੂ ਬਣਾ ਲੈਣੇ ਘਰ ਬਣਾ ਲੈਣਾ ਸੀ ਓਕੇ ਜੋ ਨਵਾਂ ਸੂਟ ਚਾਹੀਦਾ ਸੀ ਫਿਰ ਕੀ ਹੁੰਦਾ ਸੀ ਹਾਂਜੀ ਜੋ ਸੋਚੀ ਨਵਾਂ ਸੂਟ ਚਾਹੀਦਾ ਹੋਵੇ ਇਹ ਸੂਟ ਹਾਂਜੀ ਸੂਟ ਇੱਥੇ ਕੋਈ ਸੀਂਦਾ ਹੀ ਨਾ ਸੀ ਅੰਗਰੇਜ਼ੀ ਕੱਪੜੇ ਪਾਏ ਪਹਿਲਾਂ ਓਕੇ ਫਿਰ ਜਦੋਂ ਜਿੱਦਾਂ ਫਿਰ ਇੱਥੇ ਫੈਮਲੀਆਂ ਹੋ ਗਈਆਂ ਤੇ ਫਿਰ ਤੇ ਵੈਨਕੂਵਰ ਆ ਗਏ ਸੂਟ ਸੀਣ ਵਾਲੇ ਫਿਰ ਉੱਥੇ ਸਵਾਉਣ ਲੱਗ ਪਏ ਤੁਸੀਂ ਪਹਿਲੀ ਵਾਰੀ ਆਏ ਡੋਨਲਡ ਨਾ ਉੱਥੇ ਪੰਜਾਬੀ ਇੱਕ ਮਿੰਟ ਮੈਨੂੰ ਬਾਅਦ ਚ ਜਾਣਾ ਪੈਣਾ ਓਕੇ ਬੰਦ ਕਰ ਲਓ